सत श्रीकाल जी सारे नूं, मैं तुहाडा अपना जसप्रीत सिंह अटॉर्नी एट लॉ ते अज दा अपना प्रोग्राम है वीकली अपडेट्स ऑन यूएस इमीग्रेशन। इहदे विच जिथे आपां अमरीका दी इमीग्रेशन दी गल करदे हां उत्थे नाल ही तुहाडे सवालां दे जवाब देण दी भी कोशिश करदे हां। सारिआं तों पहलां इक वारी फिर मैं तुहाडा बहुत धन्नवादी हां कि तुसीं इस प्रोग्राम नूं बहुत लाइक करदे हो, चाहे साडे सारे प्लेटफॉर्म जिन्हां च यूट्यूब है, टिकटॉक है, इंस्टाग्राम है, स्नैपचैट है, फेसबुक है, तो सारिआं दे उत्ते असीं तकरीबन डेली अपडेट करदे हां ते तुहाडा सहयोग मिल रिहा। इसे तरह ही ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਹੋਰਾਂ ਲੋਕਾਂ ਨੂੰ ਵੀ ਇਹਦਾ ਜਿਹੜਾ ਫਾਇਦਾ ਹੋ ਸਕੇ। ਸਾਰਿਆਂ ਤੋਂ ਇੰਪੋਰਟੈਂਟ ਖਬਰ ਤਾਂ ਹੈਗੀ ਆ ਅਮਰੀਕਾ ਦੇ ਵਿੱਚ ਯੂ ਐੱਸ ਸੀ ਆਈ ਐੱਸ ਦੀ, ਜਿਹੜੀ ਯੂ ਐੱਸ ਸੀ ਆਈ ਐੱਸ ਆ ਉਹਨੇ ਐਕਸਪੈਂਡ ਕੀਤਾ ਮਾਈ ਪ੍ਰੋਗਰੈਸ ਟੂ ਫਾਰਮ I-765 ਐਂਡ ਫਾਰਮ I-131। ਯੂ ਐੱਸ ਸਿਟੀਜ਼ਨਸ਼ਿਪ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਅਨਾਊਂਸ ਟੂਡੇ ਦੈਟ ਵੀ ਆਰ ਐਕਸਪੈਂਡਿੰਗ ਮਾਈ ਪ੍ਰੋਗਰੈਸ ਫਾਰਮਲੀ ਨੋਨ ਐਜ ਪਰਸਨਲਾਈਜ਼ਡ ਪ੍ਰੋਸੈਸਿੰਗ ਟਾਈਮ ਟੂ ਫਾਰਮ I-765 ਇੰਪਲਾਇਮੈਂਟ ऑथराइजेशन फॉर्म एंड फॉर्म I-131 एप्लीकेशन फॉर ट्रैवल डॉक्यूमेंट। माई प्रोग्रेस प्रोवाइड्स एप्लीकेंट्स विद एक्सेस इन देयर ऑनलाइन अकाउंट टू पर्सनलाइज्ड एस्टीमेट्स ऑफ देयर वेट टाइम फॉर मेजर माइलस्टोन्स ऑन देयर केस इंक्लूडिंग देयर फाइनल डिसीजन। ये जिहड़ा एक प्रोग्राम हैगा इमीग्रेशन का, उहदा नाम हैगा माई प्रोग्रेस। उहदे विच तुसीं ट्रैक कर सकते हो कि साडा केस कित्थे पहुंचिया। वो अगे पहला I-90 जिहड़े एप्लीकेशन टू रिप्लेस ग्रीन कार्ड उन्हां नूं अवेलेबल सीगा, जां जिहड़े N-400 केस हैगे सिटीजनशिप दे उन्हां नूं सी, जां I-130 पटीशन फॉर एलियन रिलेटिव नूं सीगा। उहनूं हुण एक्सपैंड करके जिहड़े वर्क परमिट दीआं एप्लीकेशनां ने उहनूं इमीग्रेशन ने ऐड करता, ते जिहड़ी I-131 एप्लीकेशन फॉर ट्रैवल डॉक्यूमेंट आ जिहड़े लोकी परमिशन लै के जांदे इत्थों बाहर उहनूं वी ऐड इहदे विच करता। इहदा मतलब इह आ कि जे तुसीं अपना वर्क परमिट जां ट्रैवल डॉक्यूमेंट अपलाई हुण गाह नूं करोगे उहदे विच तुसीं अपना अकाउंट बना के तो थोनों जी वो प्रोग्रेस रिपोर्ट इमीग्रेशन खुद ही देई जाऊगी कितना टाइम लग रहा ज्यादा कोई होर चीज़ चाहिए है ज किमें आ। सो इनू कहा जाता है माई प्रोग्रेस। तो इन्होंने ये प्रोग्राम जोड़ा वो हूँ जी वर्क परमिट एप्लीकेशन ने जोड़े ट्रैवल डॉक्यूमेंट ने उन्हें यह लागू किया। सो ये जो वर्क परमिट के एप्लीकेंट्स ने उन्होंने ये पता लगी जाऊगा भी उन्हों का केस कितने पहुँचा, वर्क परमिट लैन का कि टाइम लगेगा जी ये जी प्रोग्रेस हो रही है। इस तो अलावा एक होर खबर हैगी यू एस सी आई एस तो, उन्होंने जोड़े बायोमैट्रिक होंगे ने फिंगरप्रिंट होंगे रीस्कैजुअल करने वास्ते ऑनलाइन प्रोग्राम शुरू किया। ऑन June 28 यू एस सिटीजनशिप एंड इमीग्रेसन सर्विसज लॉन्च द न्यू सैल्फ सर्विंग टूल टू अलाओ बेनीफिट रिक्वेस्टर्स एंड देर अटर्नीज टू रीस्कैजुअल मोस्ट बायोमैट्रिक सर्विसज अपॉइंटमेंट ऑनलाइन। अच्छा अगे हों कि जो तुम रीस्कैजुअल करनी है तो कॉल करनी पैंती सी इमीग्रेसन कॉल तो कई बार आन फोन ना चकन या बिजी सके। हुण जे किसी बंदे दे कोई फिंगरप्रिंट आए आ उहनां नूं रीस्कैजुअल करना चाहुंदा जां मिस हो गए किसी वजह करके बीमार है जां कईआं दी उंगलियां ते कट वगैरह लग जांदा जां उह दूर है उह नहीं जा सकदा, सो जे तुसीं जिहड़े फिंगरप्रिंट हैगे आ उहनूं इत्थे बायोमैट्रिक कहिंदे आ उहदी जिहड़ी अपॉइंटमेंट आ उहनूं डेट चेंज करनी आ तां उह तुसीं ऑनलाइन कर सकदे हो। हुण ते ऑनलाइन ही दुबारा रीस्कैजुअल कर सकदे हो। बड़ी इंपोर्टेंट खबर, कोई काफ़ी लोग जिहड़े ने उह बड़े परेशान सी कि उहनां दे फिंगरप्रिंट मिस हो गए दुबारा किदां होणगे जां उहनां दा की बणूगा, उह हुण ऑनलाइन जिहड़ी सरकार ने करती आ। तो यह जो न्यू टूल है ये ऑनलाइन तरीके जिहड़ियां रीस्कैजुअल आ वो हो सकनगियां, तो जे किसी ने कोई नवी डेट लैनी है चेंज करनी है वो सारा जिहड़ा हैगा वह कर सकदा। तो उहदा रीज़न जिहड़ा उहनूं देना पऊगा भी क्यों रीस्कैजुअल करना, उहदे विच रीज़न इल ये हो सकदे ने इलनैस मैडिकल अपॉइंटमेंट जां हॉस्पिटल स्टे भी उह बीमार है जां किसे डाक्टर की अपॉइंटमेंट आ जां प्रीवियसली प्लैन ट्रैवल कि उहने जाणा किते ते पहलां दा उहने टिकट वगैरह लई है जां प्रोग्राम है जां कोई किसी की वैडिंग है जां फ्यूनरल है जां इस किस्म दा आ जां ट्रांसपोर्टेशन नहीं हैगी, कई बार ट्रांसपोर्टेशन नहीं हुंदी, ते फिर यह हैगा कि इनएबिलिटी टू लीव द इंप्लॉयमेंट और केयर गिवर रिस्पोंसिबिलिटी जिवें कोई मतलब काम तो नहीं छुट्टी मिली जां इस किस्म दी जिहड़ियां गल्लां ने उहदे करके जे उह रीज़न देगा तां उह बंदा अपने फिंगरप्रिंट जिहड़े आ उह रीस्कैजुअल करवा सकदा। इस तों इलावा जिहड़ी इंपोर्टेंट खबर आ जी सुप्रीम कोर्ट दी आ कि सुप्रीम कोर्ट ने हुण जिहड़ा हैगा उह क्रिमिनल ग्राउंड ऑफ जिहड़ी रिमूवेबिलिटी आ उहनूं जिहड़ा हैगा वह नैरो करन तो ना करती आ। इन्हें स्प्लिट डिसीजन यू एस सुप्रीम कोर्ट रूल्ड अगेंस्ट टू नॉन सिटीजन सीकिंग टू ओवरटर्न एजेंसी फाइंडिंग्स दैट देयर स्टेट क्रिमिनल कन्विक्शंस क्वालीफाइड एज एग्रेवेटेड फैलनीज। दो बंदे सी जिन्हां दे केस उन्होंने एग्रेवेटेड फैलनी लगी सी, एग्रेवेटेड फैलनी इहदे हाईएसट हुंदी आ जिहड़ी क्रिमिनल दी जिहड़ी केस दी सज़ा हुंदी आ, ते उहनां ने इह कहा कि जिहड़ी एग्रेवेटेड फैलनी आ इह साडे ते नहीं लगनी चाहीदी क्योंकि जेडे इमीग्रेशन लॉ के अंडर जो किसी को एग्रेवेटेड फैलनी लगती है तो वह डिपोर्टेबल हो जाता, डिपोर्ट किया जा सकता। तो उन्होंने जोड़ा केस से इस डेफिनेशन से
कि जिहड़ा ऑब्सट्रक्शन ऑफ जस्टिस है एग्रीवेटेड फैलनी बनता ज नहीं बनता। सुप्रीम कोर्ट ने जी यू एस सुप्रीम कोर्ट ने 6-3 के ओपीनियन नाल भी 6 जज के फेवर 3 खिलाफ ये कहा कि सरकार का जिहड़ा जो भी ओपीनियन वो ठीक है। द कोर्ट रूल्ड इन फेवर ऑफ द गवर्नमेंट ऑन ए नैरो क्वेश्चन, डज ऑब्सट्रक्शन ऑफ जस्टिस रिक्वायर अ पेंडिंग इन्वेस्टिगेशन और प्रोसीडिंग एट द टाइम ऑफ ऑब्सट्रक्टिव कंडक्ट फॉर कन्विक्शन टू क्वालीफाई एज एन एग्रीवेटेड फैलनी आर नॉट। कोर्ट ने कहा कि एग्रीवेटेड फैलनी यह बनती है जे तुसी ऑब्सट्रक्शन ऑफ जस्टिस करोगे, कि जे जिहड़ा सरकार की ड्यूटी हैगी जस्टिस करना या केसां नूं प्रोसीक्यूट करना, जे तुसी उहदे विच रोड़ा टकाओगे तो थोनों सज़ा हुई है कि तुसी फैलनी दी, तो फैलनी बनती है तो वह फैलनी बन करके थोनों इमीग्रेसन का बेनीफिट नहीं मिल सकता, क्योंकि इमीग्रेसन का लॉ कहता भी जे थोड़े खिलाफ एग्रीवेटेड फैलनी लगी है तो थोनों इत्थे ग्रीन कार्ड नहीं मिल सकता। केस का नाँ है प्यूजन वर्सिज़ गारलैंड, तो दूजे केस का नाँ है कोडेरो गर्सिया वर्सिज़ गारलैंड। तो उहदे विच कोर्ट ने यह कहा कि जिहड़ी एग्रीवेटेड फैलनी है जिहड़ी कि बेस्ड ऑन क्रिमिनल कन्विक्शन हुंदी आ, उह जे फर्ज करो कोई बंदा ऑब्सट्रक्शन ऑफ जस्टिस जिहड़ा ਉਹ ਉਹਦਾ ਗਿਲਟੀ ਆ ਤਾਂ ਉਹਦੇ 'ਤੇ ਵੀ ਲੱਗੀ ਆ ਤਾਂ ਉਹ ਵੀ ਸੇਮ ਹੀ ਹੋਊਗੀ ਜਿਵੇਂ ਕਿ ਕ੍ਰਿਮੀਨਲ ਕੇਸ ਦੇ ਵਿੱਚ ਹੈਗੀ ਆ। ਆਮ ਤੌਰ 'ਤੇ ਜਿਹੜਾ ਓਬਸਟ੍ਰਕਸ਼ਨ ਆਫ ਜਸਟਿਸ ਹੈ ਇਟਸ ਨਾਟ ਕਾਮਨਲੀ ਚਾਰਜਡ ਓਫੈਂਸ ਇਨ ਇਮੀਗ੍ਰੇਸ਼ਨ ਕੋਰਟ, ਇਹਦੇ ਬਾਰੇ ਉਹੋ ਜਿਹਾ ਕ੍ਰਿਮੀਨਲ ਓਫੈਂਸ ਨਹੀਂ ਹੈਗਾ ਜਿਵੇਂ ਕੋਈ ਰੋਬਰੀ ਹੈ ਜਾਂ ਕੋਈ ਅਸੋਲਟ ਹੈ ਜਾਂ ਕੋਈ ਮਾਈਨਰ ਦੇ ਨਾਲ ਕੋਈ ਦੁਰਵਿਹਾਰ ਹੈ ਜਾਂ ਰੇਪ ਹੈ ਜਾਂ ਇਸ ਕਿਸਮ ਦੇ ਕੇਸ ਨੇ, ਇਦਾਂ ਦਾ ਨਹੀਂ ਆ। ਬਟ ਸਟਿਲ ਇਹ ਕੇਸ ਦੇ ਵਿੱਚ ਇਮੀਗ੍ਰੇਸ਼ਨ ਨੇ ਕਿਹਾ ਜੇ ਕਿਸੇ ਬੰਦਾ 'ਤੇ ਇਹ ਐਲੀਗੇਸ਼ਨ ਲੱਗਿਆ ਕਿ ਉਹਨੇ ਓਬਸਟ੍ਰਕਸ਼ਨ ਆਫ ਜਸਟਿਸ ਕੀਤਾ ਆ ਤਾਂ ਉਹ ਜਿਹੜਾ ਹੈਗਾ ਉਹ ਐਗਰੀਵੇਟਡ ਫੈਲਨੀ ਲੱਗੂਗੀ ਅਤੇ ਉਹਦੇ ਨਾਲ ਉਹ ਗ੍ਰੀਨ ਕਾਰਡ ਉਹਨੂੰ ਨਹੀਂ ਮਿਲ ਸਕਦਾ। ਬੜਾ ਇੰਪੋਰਟੈਂਟ ਡਿਸੀਜਨ ਆ ਉਹਨਾਂ ਬੰਦਿਆਂ ਲਈ ਜਿਨ੍ਹਾਂ ਦੇ ਖਿਲਾਫ਼ ਫੈਲਨੀਜ਼ ਲੱਗੀਆਂ ਨੇ। ਕੋਰਟ ਦਾ ਰੁਖ ਇਹ ਆ ਵੀ ਜਿਹੜਾ ਕਿਸੇ ਕਿਸਮ ਦਾ ਕ੍ਰਿਮੀਨਲ ਕੰਡਕਟ ਹੈ ਚਾਹੇ ਛੋਟਾ ਜਾਂ ਵੱਡਾ ਜਿੱਥੇ ਐਗਰੀਵੇਟਡ ਫੈਲਨੀ ਲੱਗਦੀ ਆ ਉਹ ਮਾਫ਼ ਨਹੀਂ ਕੀਤਾ ਜਾ ਸਕਦਾ। ਇਹਦੋਂ ਬਾਅਦ ਇੱਕ ਹੋਰ ਇੰਪੋਰਟੈਂਟ ਡਿਸੀਜਨ ਆਇਆ ਜੀ ਯੂ ਐਸ ਸੁਪਰੀਮ ਕੋਰਟ ਦਾ, ਅਤੇ ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਕੇਸ ਹੈਗਾ ਯੂ ਐਸ ਵਰਸਿਸ ਹੈਨਸਨ, ਉਹਦੇ ਵਿੱਚ ਇੱਕ ਬੰਦੇ ਨੇ ਫਰੋਡ ਕੀਤਾ ਸੀ ਲੋਕਾਂ 'ਤੇ ਅਤੇ ਉਹਨਾਂ ਨੂੰ ਇਹ ਕਿਹਾ ਸੀ ਵੀ ਇੱਥੇ ਅਮਰੀਕਾ ਦੇ ਵਿੱਚ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਜੂਗੀ ਅਡੋਪਸ਼ਨ ਦੇ ਪ੍ਰੋਸੈਸ ਨਾਲ, ਅਤੇ ਲੋਕਾਂ ਤੋਂ ਪੈਸੇ ਲੈ ਰਹੇ ਲੋਕਾਂ ਦੇ ਕੇਸ ਕਰਤੇ ਉਹ ਫੇਲ ਹੋ ਗਏ ਤਾਂ ਉਹਨੂੰ ਗੌਰਮੈਂਟ ਨੇ ਫੜ ਕੇ ਚਾਰਜ ਕੀਤਾ, ਅਤੇ ਸੁਪਰੀਮ ਕੋਰਟ ਨੇ ਕਿਹਾ ਵੀ ਜਿਹੜਾ ਇਹ ਕੰਡਕਟ ਹੈ ਮਾਫ਼ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜੀ ਇਮੀਗ੍ਰੇਸ਼ਨ ਲਾਅ ਦੇ ਅੰਡਰ ਇਹਨੂੰ ਸਜ਼ਾ ਹੋਣੀ ਚਾਹੀਦੀ ਆ, ਅਤੇ ਜਿਹੜੀ ਫਸਟ ਅਮੈਂਡਮੈਂਟ ਸਪੀਚ ਆ ਉਹਨੇ ਕਿਹਾ ਸੀ ਮੇਰਾ ਰਾਈਟ ਹੈਗਾ ਸਪੀਚ ਦਾ, ਫਰੀ ਸਪੀਚ ਦਾ ਵੀ ਮੈਂ ਜੋ ਮਰਜ਼ੀ ਸਲਾਹ ਕਿਸੇ ਨੂੰ ਦੇ ਸਕਦਾ ਗੌਰਮੈਂਟ, ਉਹਨਾਂ ਨੇ ਕਿਹਾ ਨਹੀਂ ਜਿਹੜਾ ਫਰੀ ਸਪੀਚ ਦਾ ਰਾਈਟ ਆ ਫਸਟ ਅਮੈਂਡਮੈਂਟ ਥੱਲੇ ਕਿ ਤੁਸੀਂ ਜੋ ਵੀ ਆਪਣਾ ਫਰੀਡਮ ਆਫ ਸਪੀਚ ਆ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਲੋਕਾਂ ਨੂੰ ਗਲਤ ਗਾਈਡ ਕਰਕੇ ਇਮੀਗ੍ਰੇਸ਼ਨ ਲਾਅ ਦੀ ਗਲਤ ਜਾਣੀ ਕਰਕੇ ਜਾਣਕਾਰੀ ਕਰਕੇ ਉਹਨਾਂ ਦਾ ਤੁਸੀਂ ਇੱਦਾਂ ਕਰੋ। ਅਤੇ ਉਹ ਸੁਪਰੀਮ ਕੋਰਟ ਨੇ ਇਹ ਕਿਹਾ ਹੈਗਾ ਕਿ ਅਡੋਪਸ਼ਨ ਦੇ ਕੇਸਾਂ ਦੇ ਵਿੱਚ ਇਹਨੇ ਲੋਕਾਂ ਨੂੰ ਗਲਤ ਜਾਣਕਾਰੀ ਦਿੱਤੀ ਅਤੇ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਦੇ ਝੂਠੇ ਕੇਸ ਫਾਈਲ ਕੀਤੇ ਅਤੇ ਉਹਨਾਂ ਨੂੰ ਕੋਈ ਇਮੀਗ੍ਰੇਸ਼ਨ ਬੈਨੀਫਿਟ ਨਹੀਂ ਮਿਲਿਆ, ਅਤੇ ਇਹ ਕ੍ਰਿਮੀਨਲ ਕੰਡਕਟ ਆ ਅਤੇ ਇਹਦੇ ਵਿੱਚ ਉਹਨੂੰ ਜਿਹੜੀ ਜੋ ਵੀ ਸਜ਼ਾ ਹੈਗੀ ਆ ਉਹ ਮਿਲਣੀ ਚਾਹੀਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਨਵਾਂ ਮੁੱਦਾ ਆਇਆ ਕਿ ਜਿਹੜੇ ਡੈਨਵਰ ਦੇ ਵਿੱਚ ਜਿਹੜੀਆਂ ਕਿ ਫੈਸਿਲਿਟੀਜ਼ ਹੈਗੀਆਂ ਆਈਸ ਦੀਆਂ, ਜਿਹੜੀਆਂ ਕੋਂਟੈਕਟ ਫੈਸਿਲਿਟੀ ਹੈਗੀ ਅਰੋਰਾ ਕੋਲੋਰਾਡੋ 'ਚ, ਉੱਥੇ ਉਹ ਕਹਿੰਦੇ ਆ ਵੀ ਜਿਹੜਾ ਮਤਲਬ ਸੋਲਟਰੀ ਕਨਫਾਈਨਮੈਂਟ ਜਿਵੇਂ ਕਿਸੇ ਨੂੰ ਸਿੰਗਲ ਰੱਖਦੇ ਆ ਕੱਢ ਕੇ ਇਕੱਲਾ, ਉੱਥੇ ਬਹੁਤ ਜ਼ਿਆਦਾ ਉਹ ਬੰਦੇ 'ਤੇ ਜਿਹੜਾ ਹੈਗਾ ਉਹ ਮੈਂਟਲੀ ਅਤੇ ਜਿਹੜਾ ਫਿਜ਼ੀਕਲੀ ਉਹਦੇ 'ਤੇ ਜਿਹੜਾ ਹੈਗਾ ਬੋਡੀ ਦੇ ਉੱਤੇ ਟੋਰਚਰ ਹੁੰਦਾ ਅਤੇ ਉਹ ਗਲਤ ਆ। ਅਤੇ ਇਹ ਇਸ ਵੀਕ ਅਮੈਰੀਕਨ ਇਮੀਗ੍ਰੇਸ਼ਨ ਕਾਉਂਸਲ, ਨੈਸ਼ਨਲ ਇਮੀਗ੍ਰੇਸ਼ਨ ਪ੍ਰੋਜੈਕਟ ਅਤੇ ਰੌਕੀ ਮਾਊਂਟੇਨ ਇਮੀਗ੍ਰੈਂਟ ਐਡਵੋਕੇਸੀ ਨੈੱਟਵਰਕ ਨੇ ਕੋਰਟ ਦੇ ਵਿੱਚ ਕੰਪਲੇਂਟ ਫਾਈਲ ਕੀਤੀ ਸੀਗੀ ਕਿ ਕਈ ਬੰਦਿਆਂ ਨੂੰ ਇਹ ਜਿਹੜਾ ਸੈਂਟਰ ਹੈਗਾ ਇਮੀਗ੍ਰੇਸ਼ਨ ਦਾ ਅਰੋਰਾ ਕੋਲੋਰਾਡੋ 'ਚ ਇਹ ਸੋਲਟਰੀ ਕਨਫਾਈਨ ਕਰਦਾ, ਵੀ ਉਹਨਾਂ ਨੂੰ ਬਾਕੀਆਂ ਨੂੰ ਤੋਂ ਮਤਲਬ ਇਕੱਲਾ ਰੱਖਿਆ ਜਾਂਦਾ, ਅਤੇ ਉਹਦੇ ਵਿੱਚ ਉਹ ਕਹਿੰਦੇ ਆ ਵੀ ਉਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਉਹ ਰਾਈਟਸ ਜਿਹੜੇ ਹਿਊਮਨ ਰਾਈਟ ਵਾਇਲੇਸ਼ਨ ਹੁੰਦੀ ਆ, ਉਹਨਾਂ ਨੂੰ ਤੰਗ ਪਰੇਸ਼ਾਨ ਹੁੰਦੇ ਨੇ ਅਤੇ ਉਹਨਾਂ ਨੂੰ ਬੜੀ ਸਫਰਿੰਗ ਦਾ ਸਾਹਮਣਾ ਕਰਨਾ ਪੈਂਦਾ। ਇੱਕ ਜੀਓ ਗਰੁੱਪ ਹੈ ਉਹਨਾਂ ਦੀ ਇਹ ਫੈਸਿਲਿਟੀ ਆ, ਇਹ ਪ੍ਰਾਈਵੇਟ ਜਾਣੀ ਕਿਹੜੇ ਗਰੁੱਪ ਨੇ ਉਹਨਾਂ ਨੇ ਇਮੀਗ੍ਰੇਸ਼ਨ ਦੀਆਂ ਜੇਲ੍ਹਾਂ ਬਣਾਈਆਂ, ਉਹਨਾਂ ਨਾਲ ਗੌਰਮੈਂਟ ਦਾ ਕੰਟਰੈਕਟ ਹੁੰਦਾ ਇੱਥੇ। ਅਤੇ ਇਹਦੇ ਵਿੱਚ ਇਹ 4 ਕੰਪਲੇਂਟਾਂ ਜਿਹੜਾ ਅਰੋਰਾ ਸੈਂਟਰ ਇਹਦੇ ਖਿਲਾਫ਼ ਹੋ ਚੁੱਕੀਆਂ ਹੁਣ ਤੱਕ, ਅਤੇ ਇਹ ਚੌਥੀ ਆ। ਅਤੇ ਇਹਦੇ ਵਿੱਚ ਜਿਹੜੀ ਇਹ ਹੁਣ ਰੂਲਿੰਗ ਜਿਹੜੀ ਆ ਉਹ ਕੋਰਟ ਨੇ ਕਰਨੀ ਆ, ਪਰ ਕੋਰਟ ਦੇ ਵਿੱਚ ਇਹ ਕੇਸ ਫਾਈਲ ਕੀਤਾ ਗਿਆ ਕਿ ਜਿਹੜੀ ਸੋਲਟਰੀ ਕਨਫਾਈਨਮੈਂਟ ਖਾਸ ਕਰਕੇ ਇਸ ਸੈਂਟਰ 'ਚ ਕੀਤੀ ਜਾਂਦੀ ਆ ਇਹ ਕਾਫ਼ੀ ਜ਼ਿਆਦਾ ਹਾਰਸ਼ ਆ, ਇਨਹਿਊਮਨ ਹੈ, ਅਤੇ ਇਹ ਜਿਹੜੀ ਹੈਗੀ ਆ ਉਹ ਨਹੀਂ ਹੋਣੀ ਚਾਹੀਦੀ। ਹੁਣ ਦੇਖਦੇ ਹਾਂ ਵੀ ਕੋਰਟ ਇਹਦੇ ਵਿੱਚ ਕੀ ਫੈਸਲਾ ਜਿਹੜਾ ਉਹ ਕਰੇਗੀ। ਇਸ ਤੋਂ ਇਲਾਵਾ ਜਿਹੜਾ ਹੋਰ ਇੰਪੋਰਟੈਂਟ ਖਬਰ ਆ ਉਹ ਇਹ ਹੈਗੀ ਆ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਕਈ ਜਿਹੜੇ ਸੈਂਟਰਲ ਅਤੇ ਸਾਊਥ ਅਮੈਰੀਕਨ ਕੰਟਰੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜੇ ਲੋਕ ਨੇ
ਉਹ ਫੈਮਿਲੀ ਯਾਨੀ ਕਿ ਬੈਕਲੋਗ ਕੇਸਾਂ ਦੇ ਵਿੱਚ ਸਟੱਕ ਹੋਏ ਨੇ ਅਤੇ ਉਹਨਾਂ ਨੂੰ ਉਹ ਕਹਿੰਦੇ ਵੀ ਆਉਣ ਵਾਸਤੇ ਅਸੀਂ ਇੱਥੇ ਇੱਕ ਫੈਮਿਲੀ ਰੀਯੂਨੀਫਿਕੇਸ਼ਨ ਪ੍ਰੋਗਰਾਮ ਸ਼ੁਰੂ ਕਰਾਂਗੇ ਅਤੇ ਇਹ ਪ੍ਰੋਗਰਾਮ ਹੋਊਗਾ ਕੋਲੰਬੀਆ, ਐਲ ਸੈਲਵਾਡੋਰ, ਗੁਆਟੇਮਾਲਾ ਅਤੇ ਹੰਡੋਰਸ ਦੇ ਲੋਕਾਂ ਲਈ ਅਤੇ ਇਹ ਪ੍ਰੋਗਰਾਮ ਇਸ ਤਰ੍ਹਾਂ ਹੀ ਹੋਊਗਾ ਜਿਵੇਂ ਕਿਊਬਨ ਅਤੇ ਹੇਟੀਅਨਸ ਲਈ ਪਹਿਲਾਂ ਕੀਤਾ ਗਿਆ ਸੀ ਅਤੇ ਇਹਦੇ ਵਿੱਚ ਉਹ ਕਹਿੰਦੇ ਆ ਵੀ ਉਹ ਜਿਹੜੇ ਬੰਦੇ ਨੇ ਜਿਨ੍ਹਾਂ ਦੇ ਇੱਥੋਂ ਪਟੀਸ਼ਨਾਂ ਵਗੈਰਾ ਹੋਈਆਂ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਉਹ ਆਪਣੇ ਫੈਮਿਲੀ ਦੇ ਨਾਲ ਰੀਯੂਨਾਈਟ ਕਰ ਸਕਣਗੇ ਪਰ ਇਹਦੇ ਵਿੱਚ ਆਪਣਾ ਇੰਡੀਆ ਜਾਂ ਹੋਰ ਕੰਟਰੀਜ਼ ਸ਼ਾਮਿਲ ਨਹੀਂ ਹੈਗੀਆਂ ਇਹਦੇ ਵਿੱਚ ਬੇਸਿਕਲੀ ਜਿਹੜੀਆਂ ਕੰਟਰੀਜ਼ ਸ਼ਾਮਿਲ ਹੈਗੀਆਂ ਉਹ ਹੈਗੀਆਂ ਜੀ ਫੈਮਿਲੀ ਰੀਯੂਨੀਫਿਕੇਸ਼ਨ ਪਰੋਲ ਪ੍ਰੋਗਰਾਮ ਦੇ ਵਿੱਚ ਕੋਲੰਬੀਆ, ਐਲ ਸੈਲਵਾਡੋਰ, ਗੁਆਟੇਮਾਲਾ ਅਤੇ ਹੰਡੋਰਸ ਇਹਦੇ ਵਾਸਤੇ ਉਹ ਜਿਹੜਾ ਫੈਡਰਲ ਰਜਿਸਟਰ ਆ ਉਹਦੇ ਵਿੱਚ ਪਬਲਿਸ਼ ਕਰਨਗੇ ਅਤੇ ਇਹ ਕਹਿ ਰਹੇ ਵੀ ਇਹਨਾਂ ਕੰਟਰੀਆਂ ਦੇ ਵਿੱਚ ਆਲਮੋਸਟ 73,000 ਲੋਕ ਨੇ ਜਿਹੜੇ ਕਿ ਸਟੱਕ ਹੋਏ ਹੋਏ ਆ ਬੈਕਲੋਗ ਦੇ ਵਿੱਚ ਇਹਨਾਂ 'ਚੋਂ ਇਕੱਲੇ ਹੀ ਐਲ ਸੈਲਵਾਡੋਰ ਦੇ ਵਿੱਚ 32,600 ਬੰਦੇ ਆ ਅਤੇ ਉੱਥੇ 15 ਸਾਲ ਦੀ ਵੇਟ ਆ ਵੀਜ਼ਿਆਂ ਦੀ ਇਹਨਾਂ ਬੰਦਿਆਂ ਨੂੰ ਅਸੀਂ ਉੱਥੇ ਚਾਹੁੰਦੇ ਹਾਂ ਵੀ ਇੱਥੇ ਉਹ ਆ ਸਕਣ ਅਤੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਇੱਥੇ ਆਉਣ ਦਾ ਪ੍ਰੋਗਰਾਮ ਸ਼ੁਰੂ ਆ ਸੋ ਇਹ ਦੇਖਦੇ ਹਾਂ ਜੇ ਸਰਕਾਰ ਹੋਰਾਂ ਕੰਟਰੀਆਂ 'ਤੇ ਵੀ ਲਾਗੂ ਕਰਦੀ ਹੈ ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਬਹੁਤ ਬੈਕਲੋਗ ਦੀ ਪ੍ਰੋਬਲਮ ਹੈਗੀ ਆ ਜੇ ਉੱਥੇ ਵੀ ਕਰ ਸਕੇ ਪਰ ਅਜੇ ਇਹਨਾਂ ਕੰਟਰੀਆਂ 'ਚ ਕੀਤਾ ਹੋਰ ਕਿਸੇ ਕੰਟਰੀ ਦੇ ਵਿੱਚ ਨਹੀਂ ਇਸ ਤੋਂ ਇਲਾਵਾ ਜਿਹੜੀ ਹੋਰ ਇੰਪੋਰਟੈਂਟ ਖਬਰ ਹੈਗੀ ਆ ਜੀ ਉਹ ਹੈਗੀ ਆ ਕਿ ਜਿਹੜੀ ਮਜੋਰਿਟੀ ਇੱਕ ਰਿਪੋਰਟ ਆਈ ਆ ਵੀ ਜਿਹੜੀਆਂ ਛੋਟੀਆਂ ਕੰਪਨੀਆਂ ਇੱਥੇ ਕਾਮਯਾਬ ਨੇ ਉਹ ਜ਼ਿਆਦਾ ਇਮੀਗ੍ਰੈਂਟਸ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਬਣਾਈਆਂ ਹੋਈਆਂ ਨੇ ਸੋ ਇਹ ਰਿਪੋਰਟ ਇਹ ਕਹਿ ਰਹੀ ਆ ਕਿ ਇਹ ਹੈਗੀ ਆ ਜੀ ਨੈਸ਼ਨਲ ਫਾਊਂਡੇਸ਼ਨ ਆਫ ਅਮੈਰੀਕਨ ਪੋਲਿਸੀ ਦੀ ਰਿਪੋਰਟ ਜਿਹੜੀ ਕਹਿ ਰਹੀ ਹੈ ਕਿ 65% ਆਫ ਟੋਪ ਆਰਟੀਫਿਸ਼ਲ ਇੰਟੈਲੀਜੈਂਸ ਕੰਪਨੀਜ਼ ਇਨ ਦਾ ਯੂ ਐੱਸ ਹੈਵ ਇਮੀਗ੍ਰੈਂਟ ਫਾਊਂਡਰਸ ਜਿਹੜੀਆਂ ਆਰਟੀਫਿਸ਼ਲ ਏਜੰਸੀ ਦੀਆਂ ਇੱਥੇ ਫਰਮਸ ਨੇ ਉਹਨਾਂ ਵਿੱਚ 65% ਜਿਹੜੇ ਨੇ ਉਹ ਇਮੀਗ੍ਰੈਂਟਸ ਨੇ ਕੀਤੀਆਂ ਨੇ ਜਿਹੜੀਆਂ ਕਿ ਅਮਰੀਕਾ ਦੇ ਵਿੱਚ ਹੁਣ ਇਸ ਟਾਈਮ 'ਤੇ ਕੰਮ ਕਰ ਰਹੀਆਂ ਨੇ ਅਤੇ ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਖਬਰ ਆ ਕਿ ਜਿਹੜੇ ਇਮੀਗ੍ਰੇਸ਼ਨ ਦੇ ਐਡਵੋਕੇਟ ਨੇ ਇੱਥੋਂ ਦੇ ਗਰੁੱਪਸ ਨੇ ਇਹਨਾਂ ਨੇ ਸਿਊ ਜਿਹੜਾ ਉੱਥੋਂ ਦਾ ਗਵਰਨਰ ਹੈਗਾ ਫਲੋਰਿਡਾ ਦਾ ਉਹਨੂੰ ਸੂ ਕਰਨ ਦਾ ਫੈਸਲਾ ਕੀਤਾ ਜਿਹੜਾ ਫਲੋਰਿਡਾ ਨੇ ਐਂਟੀ ਇਮੀਗ੍ਰੇਸ਼ਨ ਲਾਅ ਇੱਕ ਪਾਸ ਕੀਤਾ ਸਟੇਟ ਦਾ ਉਹਦੇ ਕਰਕੇ ਜਿਹੜਾ ਉੱਥੋਂ ਦਾ ਗਵਰਨਰ ਹੈਗਾ ਡਿਸੈਂਟਿਸ ਉਹਨੂੰ ਉਹ ਸੂ ਕਰ ਰਹੀਆਂ ਨੇ ਸੋ ਅਮੈਰੀਕਨ ਸਿਵਲ ਲਿਬਰਟੀਜ਼ ਯੂਨੀਅਨ ਅਤੇ 4 ਹੋਰ ਜਿਹੜੇ ਇਮੀਗ੍ਰੇਸ਼ਨ ਗਰੁੱਪ ਨੇ ਇਹਨਾਂ ਨੇ ਇਹ ਕੇਸ ਜਿਹੜਾ ਹੈਗਾ ਉਹ ਫਾਈਲ ਕੀਤਾ ਆ ਅਤੇ ਕਿਉਂਕਿ ਜਿਹੜਾ ਫਲੋਰਿਡਾ ਆ ਉਹਨੇ ਇੱਕ ਲਾਅ ਪਾਸ ਕੀਤਾ ਵੀ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟ ਨੇ ਇਲੀਗਲ ਨੇ ਜਾਂ ਇਸ ਕਿਸਮ ਦੇ ਬੰਦੇ ਨੇ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ ਉਹ ਫਲੋਰਿਡਾ ਦੇ ਵਿੱਚੋਂ ਨਹੀਂ ਲੰਘ ਸਕਦੇ ਸੋ ਜੇ ਤੁਸੀਂ ਉਹਨਾਂ ਨੂੰ ਫਲੋਰਿਡਾ 'ਚੋਂ ਲੰਘੋਗੇ ਜਾਂ ਉਹ ਜਾਣਗੇ ਤਾਂ ਉਹਨਾਂ ਨੂੰ ਉੱਥੇ ਅਰੈਸਟ ਕੀਤਾ ਜਾ ਸਕਦਾ ਸੋ ਇਸ ਲਾਅ ਨੂੰ ਚੈਲੇਂਜ ਕਰਨ ਵਾਸਤੇ ਜਿਹੜਾ ਫਲੋਰਿਡਾ ਦਾ ਗਵਰਨਰ ਆ ਉਹਨੂੰ ਸੂ ਕੀਤਾ ਗਿਆ ਹੁਣ ਦੇਖਾਂਗੇ ਕਿ ਇਹਦੇ 'ਚ ਕੀ ਅਪਡੇਟ ਅੱਗੇ ਫਿਊਚਰ 'ਚ ਆਉਂਦੀ ਹੈ ਇਸ ਤੋਂ ਇਲਾਵਾ ਅਪਡੇਟ ਹੈਗੀ ਹੈ ਜੀ ਜਿਹੜੀ ਬਾਰਡਰ ਕਰੋਸਿੰਗ ਦੀ ਸੋ ਬਾਰਡਰ ਕਰੋਸਿੰਗ ਜਿਹੜੀ ਖਾਸ ਕਰਕੇ ਜਿਹੜਾ ਮੈਕਸੀਕੋ ਬਾਰਡਰ ਆ ਉੱਥੇ ਜਿਹੜੇ ਬੰਦੇ ਆਉਂਦੇ ਆ ਜਿਹੜੇ ਖਾਸ ਕਰਕੇ ਸਾਡੇ ਇੰਡੀਆ ਵਗੈਰਾ ਤੋਂ ਆ ਰਹੇ ਆ ਪੰਜਾਬ, ਹਰਿਆਣਾ ਵਗੈਰਾ ਤੋਂ ਉਹ ਸਟਿਲ ਆ ਰਹੇ ਨੇ ਉਹਨਾਂ ਨੂੰ ਜ਼ਿਆਦਾ ਲੋਕਾਂ ਨੂੰ ਉੱਥੋਂ ਚੌਕੀ 'ਚੋਂ ਸਵਾਲ ਜਵਾਬ ਕਰਕੇ ਛੱਡ ਦਿੰਦੇ ਆ ਜ਼ਿਆਦਾ ਬਿਆਨ ਨਹੀਂ ਹੁੰਦੇ ਪਰ ਕੁਛ ਬੰਦਿਆਂ ਨੂੰ ਪਰਸੈਂਟੇਜ ਜ਼ਰੂਰ ਆ ਜਿਨ੍ਹਾਂ ਨੂੰ ਕਿ ਜਿਹੜੇ ਇਮੀਗ੍ਰੇਸ਼ਨ ਦੇ ਡਿਟੈਂਸ਼ਨ ਸੈਂਟਰ ਆ ਉੱਥੇ ਲੈ ਜਾਂਦੇ ਆ ਉੱਥੇ ਉਹਨਾਂ ਦਾ ਜੋ ਵੀ ਆ ਉਹ ਸਾਰਾ ਉਹਨਾਂ ਦੀ ਇੰਟਰਵਿਊ ਵਗੈਰਾ ਜਿਹੜੀ ਹੁੰਦੀ ਆ ਅਤੇ ਕ੍ਰੈਡੀਬਲ ਹੁੰਦਾ ਉੱਥੇ ਪਾਸ ਕਰਨ ਤਾਂ ਰਿਲੀਜ਼ ਕੀਤਾ ਜਾਂਦਾ ਪਰ ਮਜੋਰਟੀ ਜਿਹੜੇ ਬੰਦੇ ਉਹਨਾਂ ਨੂੰ ਉੱਥੋਂ ਹੀ ਛੱਡ ਦਿੰਦੇ ਆ ਬਿਨਾਂ ਬਿਆਨਾਂ ਤੋਂ ਅਤੇ 25 ਬੰਦੇ ਸਾਡੇ ਆਫਿਸ ਦੇ ਵਿੱਚ ਹੁਣ ਆਏ ਰੀਸੈਂਟਲੀ ਜਿਹੜੇ ਕਿ ਪਿਛਲੇ 2 ਹਫ਼ਤੇ 'ਚ ਕ੍ਰੋਸ ਕੀਤੇ ਆ ਅਤੇ ਉਹਨਾਂ ਦਾ ਜਿਹੜਾ ਹੈਗਾ ਉਹ ਉਹਨਾਂ ਨੂੰ ਐਂਟਰੀ ਮਿਲੀ ਆ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਤੁਸੀਂ ਸਾਰੇ ਆ ਜਾਓ ਜਾਂ ਇਨਕਰੇਜ ਕਰ ਰਹੇ ਹਾਂ ਕਿਉਂਕਿ ਮੈਂ ਅੱਗੇ ਵੀ ਕਹਿੰਦਾ ਵੀ ਜਿਹੜਾ ਇਸ ਤਰੀਕੇ ਨਾਲ ਆਉਣਾ ਹੈ ਇਲੀਗਲ ਗਲਤ ਹੈ ਲਾਅ ਦੇ ਖਿਲਾਫ ਹੈ ਨਹੀਂ ਆਉਣਾ ਚਾਹੀਦਾ ਅਤੇ ਇਹਦੇ ਵਿੱਚ ਇੱਥੇ ਕਿ ਤੁਹਾਡੀ ਜਾਨ ਨੂੰ ਵੀ ਖਤਰਾ ਉੱਥੇ ਕੋਈ ਗਰੰਟੀ ਨਹੀਂ ਹੈ ਕਿ ਤੁਹਾਨੂੰ ਐਂਟਰੀ ਮਿਲੇਗੀ ਵੀ ਹੋ ਸਕਦਾ ਵੀ ਡਿਪੋਰਟ ਕੀਤਾ ਜਾਵੇ ਪਰ ਜਿਹੜੀ ਕਿਉਂਕਿ ਲੋਕ ਬਹੁਤ ਸਵਾਲ ਪੁੱਛਦੇ ਆ ਮੈਨੂੰ ਉਹਦੀ ਮੈਂ ਸਿਚੁਏਸ਼ਨ ਦੱਸ ਰਿਹਾ ਕਿ ਇੱਥੇ ਲੋਕਾਂ ਨੂੰ ਐਂਟਰੀ ਜਿਹੜੀ ਆ ਉਹ ਸਟਿਲ ਉੱਥੋਂ ਮਿਲ ਰਹੀ ਹੈ ਇਸ ਤੋਂ ਇਲਾਵਾ ਹੋਰ ਖਬਰ ਆ ਕਿ ਸਾਡੇ 5 ਕੇਸ ਜਿਹੜੇ ਪੋਲੀਟੀਕਲ ਅਸਾਈਲਮ ਦੇ ਆ ਪਿਛਲੇ ਹਫ਼ਤੇ 'ਚ ਪਾਸ ਹੋਏ ਆ ਉਹਦੀਆਂ ਅਸੀਂ ਜਿਹੜੇ ਹੈਗੇ ਕਲਿਪਸ ਵਗੈਰਾ ਵੀ ਪਾਉਂਦੇ ਰਹਿੰਦੇ ਹਾਂ ਅਤੇ ਰੀਲੋਕੇਸ਼ਨ ਦਾ ਇਸ਼ੂ ਸੀਗਾ ਪਰ ਉਹ ਸਾਰਾ ਜਿਹੜਾ ਹੈਗਾ ਉਹ ਅਸੀਂ ਸਾਡੇ ਆਫਿਸ ਨੇ ਟੈਕਲ ਕੀਤਾ ਅਤੇ ਜਿਨ੍ਹਾਂ ਦੇ ਕੇਸ ਪਾਸ ਹੋਏ ਆ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਅਤੇ 5 ਕੇਸ ਇਸ ਵੀਕ ਦੇ ਵਿੱਚ ਆਪਣੇ ਪੋਲੀਟੀਕਲ ਅਸਾਈਲਮ ਦੇ ਪਾਸ ਹੋਏ ਆ ਇਹਦੇ ਨਾਲ ਹੁਣ ਇਸ ਇੰਪੋਰਟੈਂਟ ਖਬਰਾਂ ਅਤੇ ਹੁਣ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦਾ ਜਿਹੜਾ ਹੈਗਾ ਸਮਾਂ ਹੋ ਗਿਆ ਉਹ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ ਪਹਿਲਾ ਹੈਗਾ ਕਿ ਉਹ ਇਹ ਕਹਿ ਰਹੇ ਆ ਕਿ ਜਿਹੜੇ ਲਾਅ ਹੈਗਾ ਜਿਹੜੇ ਆ ਬੰਦੇ ਇਲੀਗਲੀ ਇੱਥੇ ਆਉਂਦੇ ਆ ਇਹ ਸਾਰਿਆਂ ਦੇ ਬਰਾਬਰ ਹੋਣਾ ਚਾਹੀਦਾ ਵੀ ਜਿਹੜੇ ਲੋਕ ਸਾਊਥ ਅਮੈਰੀਕਨ ਕੰਟਰੀਜ਼ ਤੋਂ ਆਉਂਦੇ ਆ ਜਿਵੇਂ ਐਲ ਸੈਲਵਾਡੋਰ ਵਗੈਰਾ ਜਾਂ ਸੈਂਟਰਲ ਅਮੈਰੀਕਨ ਤੋਂ ਉਹਨਾਂ ਨੂੰ ਰਿਪੋਰਟ ਕੀਤਾ ਜਾਂਦਾ ਅਤੇ ਜਿਹੜੇ ਪੰਜਾਬ, ਗੁਜਰਾਤ ਜਾਂ ਹਰਿਆਣੇ ਤੋਂ ਆਉਂਦੇ ਇਹਨਾਂ ਨੂੰ ਕੋਈ ਰਿਪੋਰਟ ਨਹੀਂ ਕਰਦਾ ਅਤੇ ਇਹ ਜਿਹੜਾ ਹੈਗਾ ਇਹ ਗਲਤ ਆ ਦੇਖੋ ਗੱਲ ਇਹ ਆ ਇਹ ਸਰਕਾਰ ਦੀ ਪੋਲਿਸੀ ਆ ਇਹਦੇ 'ਚ ਫੈਸਲਾ ਕਰਨ ਵਾਲੇ ਤੁਸੀਂ ਜਾਂ ਮੈਂ ਅਸੀਂ ਕੋਈ ਨਹੀਂ ਗਏ ਅਤੇ ਗੌਰਮੈਂਟ ਨੇ ਦੇਖਣਾ ਅਤੇ ਗੌਰਮੈਂਟ ਨੇ ਇਹ ਦੇਖਿਆ ਕਿ ਇਹ ਜਿਹੜੇ ਬੰਦੇ ਆਉਂਦੇ ਨੇ ਇਹਨਾਂ ਨੂੰ ਐਂਟਰੀ ਦਿੱਤੀ ਜਾਵੇ ਅਤੇ ਜਿਹੜੀ ਉਹ ਬੰਦੇ ਨੇ ਉਹਨਾਂ ਨੂੰ
ਉਹ ਵਾਪਸ ਕਰਦੇ ਨੇ ਉਹਦੇ ਕਈ ਕਾਰਨ ਹੋ ਸਕਦੇ ਨੇ ਕਈ ਵੀ ਕਾਰਨ ਹੋ ਸਕਦਾ ਉਹ ਲਾਰਜ ਨੰਬਰ 'ਚ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਥੋੜ੍ਹੇ ਆਉਂਦੇ ਆ ਜਾਂ ਜੋ ਵੀ ਸਰਕਾਰ ਦੀ ਪਾਲਿਸੀ ਉਹ ਇਹ ਹੈਗੀ ਆ ਸੋ ਇਹਦੇ ਵਿੱਚ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ ਅਗਲਾ ਸਵਾਲ ਹੈਗਾ ਜੀ ਕਿ ਤੁਸੀਂ ਇਹ ਦੱਸੋ ਕਿ ਮਿਨੀਮਮ ਜਿਹੜੀ ਹੈਗੀ ਏਜ ਵਰਕ ਕੀ ਹੈਗੀ ਆ ਇਹ ਡਿਪੈਂਡ ਕਰਦਾ ਜੀ ਤੁਹਾਡੀ ਜਿਹੜੀ ਹਰੇਕ ਸਟੇਟ ਦੇ ਵਿੱਚ ਕੀ ਆ ਸੋ ਕਈ ਜਿਹੜੀਆਂ ਸਟੇਟਾਂ ਘੱਟ ਹੈ ਕਈ ਜ਼ਿਆਦਾ ਸੋ ਇਹ ਤੁਸੀਂ ਹਰੇਕ ਸਟੇਟ ਦੀ ਸਾਈਟ 'ਤੇ ਜਾ ਕੇ ਜਿਹੜੀ ਹੈਗੀ ਵੈਬਸਾਈਟ 'ਤੇ ਚੈੱਕ ਕਰ ਸਕਦੇ ਹੋ ਉਦੋਂ ਬਾਅਦ ਅਗਲਾ ਸਵਾਲ ਹੈ ਜੀ ਕਿ ਸਾਡੀ ਜਿਹੜੀ ਹੈਗੀ ਆ ਮੈਂ ਆਪਣੇ ਸਿਸਟਰ ਦਾ ਅਪਲਾਈ ਕੀਤਾ ਸੀ ਫੈਮਿਲੀ ਦਾ ਕੇਸ ਉਹਨਾਂ ਨੂੰ ਵੀਜ਼ਾ ਗ੍ਰਾਂਟ ਹੋ ਗਿਆ ਅਤੇ ਪਰ ਮੇਰੇ ਨੈਫਿਊ ਦਾ ਵੀਜ਼ਾ ਰਿਜੈਕਟ ਹੋ ਗਿਆ ਉਹਨਾਂ ਨੇ ਕਿਹਾ 21 ਸਾਲ ਤੋਂ ਉੱਪਰ ਆ ਅਤੇ ਉਹ ਹੁਣ ਕੈਨੇਡਾ ਦਾ PR ਵੀ ਹੈਗਾ ਅਤੇ ਉਹ ਕੀ ਕੁਆਲੀਫਾਈ ਕਰੂਗਾ ਚਾਇਲਡ ਸਟੈਟਸ ਪ੍ਰੋਟੈਕਸ਼ਨ ਐਕਟ ਥੱਲੇ ਅਪਲਾਈ ਕਰ ਸਕਦਾ ਕੋਈ ਵੀ ਜਿਹੜਾ ਅਨਮੈਰਿਡ ਹੋਵੇ ਜਾਂ ਓਵਰ 21 ਲੇਕਿਨ ਕੋਈ ਪੱਕੀ ਗੱਲ ਨਹੀਂ ਹੈਗੀ ਕਿ ਉਹਨੂੰ ਉਹ ਮਿਲ ਸਕੇ ਸੋ ਕਾਫੀ ਕੇਸਾਂ ਦੇ ਵਿੱਚ ਜਿਹੜਾ ਚਾਇਲਡ ਸਟੈਟਸ ਪ੍ਰੋਟੈਕਸ਼ਨ ਐਕਟ ਹੈਗਾ ਉਹ ਲਾਗੂ ਨਹੀਂ ਹੁੰਦਾ ਸੋ ਇਹਦੇ ਵਿੱਚ ਕੁਛ ਨਹੀਂ ਹੋ ਸਕਦਾ ਅਗਲਾ ਸਵਾਲ ਹੈ ਜੀ ਕਿ ਤੁਸੀਂ ਇਹ ਦੱਸੋ ਕਿ ਅਸੈਲਮ ਦੇ ਜਿਹੜੇ ਕੇਸਾਂ ਦੇ ਵਰਕ ਪਰਮਿਟ ਦੀ ਕੀ ਪੋਜੀਸ਼ਨ ਆ ਵਰਕ ਪਰਮਿਟ ਮਿਲ ਰਹੇ ਨੇ ਜੀ ਅਤੇ ਜਿਹੜੇ ਵਰਕ ਪਰਮਿਟ ਹੈਗੇ ਉਹ ਸਾਰਿਆਂ ਨੂੰ 180 ਦਿਨ ਬਾਅਦ ਜਦੋਂ ਅਪਲਾਈ ਕਰਦੇ ਆ ਅਤੇ ਉਦੋਂ ਬਾਅਦ ਆਈ ਜਾਂਦੇ ਆ ਕਈਆਂ ਦਾ 1.5-2 ਮਹੀਨੇ 'ਚ ਆ ਜਾਂਦਾ ਕਈਆਂ ਨੂੰ 3 ਮਹੀਨੇ ਲੱਗਦੇ ਪਰ ਆ ਰਹੇ ਆ ਵਰਕ ਪਰਮਿਟ ਕੋਈ ਪ੍ਰੋਬਲਮ ਨਹੀਂ 180 ਦਿਨ ਪੂਰੇ ਹੋਣੇ ਚਾਹੀਦੇ ਆ ਈਵਨ ਜਿਹੜੇ ਰਿਨੂਅਲ ਹੈਗੇ ਉਹ ਵੀ ਆ ਰਹੇ ਆ ਉਹਦੇ 'ਚ ਵੀ ਕੋਈ ਏਡਾ ਮਸਲਾ ਨਹੀਂ ਅੱਗੇ ਨਾਲੋਂ ਟਾਈਮ ਘੱਟ ਲੱਗ ਰਿਹਾ ਅਗਲਾ ਸਵਾਲ ਹੈ ਜੀ ਕਿ ਕੀ ਜਿਹੜਾ ਗਾਰਡੀਅਨਸ਼ਿਪ ਦੇ ਕੇਸ 'ਤੇ ਕੌਣ ਕੌਣ ਅਪਲਾਈ ਕਰ ਸਕਦਾ ਗਾਰਡੀਅਨਸ਼ਿਪ ਦੇ ਕੇਸ 'ਤੇ ਆਮ ਤੌਰ 'ਤੇ ਜਿਹੜਾ ਮਤਲਬ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਹੀ ਕਰ ਸਕਦਾ ਪਰ ਕਈ ਕੇਸਾਂ ਦੇ ਵਿੱਚ ਵਰਕ ਪਰਮਿਟ ਵਾਲੇ ਵੀ ਕਰੀ ਜਾਂਦੇ ਆ ਪਰ ਅਸੀਂ ਹਮੇਸ਼ਾ ਰਿਕਮੈਂਡ ਕਰਦੇ ਹਾਂ ਵੀ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੋਵੇ ਅਤੇ ਜਿਹੜਾ ਗਾਰਡੀਅਨਸ਼ਿਪ ਦਾ ਜਿਹਦਾ ਕਰਨਾ ਅਪਲਾਈ ਉਹਦੀ ਉਮਰ ਜਿਹੜੀ ਆ ਉਹ 21 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਖਾਸ ਕਰਕੇ ਕੈਲੀਫੋਰਨੀਆ ਨਿਊਯਾਰਕ ਜਾਂ ਇਹ ਸਟੇਟਾਂ ਦੇ ਵਿੱਚ ਅਗਲਾ ਸਵਾਲ ਹੈ ਜੀ ਕਿ ਇਹ ਦੱਸੋ ਕਿ F3 ਅਪਰੂਵ ਜਿਹੜਾ ਹੈਗਾ ਹੋਇਆ ਸੀ 2015 'ਚ ਕਦੋਂ ਵੀਜ਼ਾ ਲੱਗੂਗਾ ਦੇਖੋ ਮੈਂ ਵੀਜ਼ਾ ਨੰਬਰ ਤੁਹਾਨੂੰ ਫਿਰ ਦੱਸ ਦਿੰਦਾ ਮੈਂ ਪਿਛਲੇ ਵੀਕ ਜਿਹੜੇ ਹੈਗੇ 2 ਵੀਕ ਪਹਿਲਾਂ ਪੜ੍ਹ ਕੇ ਹਟਿਆ ਤੁਹਾਨੂੰ ਜਿਹੜੇ ਹੈਗੇ ਜੁਲਾਈ ਦੇ ਇਹਦੇ 'ਚ ਜਿਹੜੀਆਂ ਕੈਟੇਗਰੀਆਂ ਹੈਗੀਆਂ ਉਹ ਇਹ ਆ ਕਿ F4 ਕੈਟੇਗਰੀ ਚੱਲ ਰਹੀ ਆ 15 ਸਤੰਬਰ 2005 ਜਿਹੜੀ ਕਿ US ਸਿਟੀਜ਼ਨ ਦੇ ਭਰਾ ਭੈਣ ਦੀ ਕੈਟੇਗਰੀ ਆ F3 ਹੈਗੀ US ਜਿਹੜੇ ਸਿਟੀਜ਼ਨ ਦੇ ਮੈਰਿਡ ਬੱਚਿਆਂ ਦੀ ਉਹ ਚੱਲ ਰਹੀ ਆ ਜੀ 2008 22 ਦਸੰਬਰ 2008 F2B ਚੱਲ ਰਹੀ ਆ ਜਿਹੜੇ ਗ੍ਰੀਨ ਕਾਰਡ ਹੋਲਡਰ ਦੇ ਓਵਰ 21 ਆ 22 ਸਤੰਬਰ 2015 F2A ਹੈਗੀ ਗ੍ਰੀਨ ਕਾਰਡ ਹੋਲਡਰ ਦੇ ਹਸਬੈਂਡ ਵਾਈਫ ਅਤੇ 21 ਸਾਲ ਤੋਂ ਘੱਟ ਬੱਚੇ ਉਹ 8 ਸਤੰਬਰ 2020 ਅਤੇ F1 ਹੈਗੀ ਜਿਹੜੇ US ਸਿਟੀਜ਼ਨ ਦੇ ਅਨਮੈਰਿਡ ਬੱਚੇ ਓਵਰ 21 ਇਹ ਆ 15 ਦਸੰਬਰ 2014 ਇਹਦੇ ਮੁਤਾਬਕ 2008 ਚੱਲ ਰਿਹਾ ਤੁਹਾਡਾ ਇਹ 2015 ਦਾ ਕੇਸ ਆ ਉਹਦੇ ਵਿੱਚ ਅਜੇ ਤੁਹਾਨੂੰ ਟਾਈਮ ਲੱਗੂਗਾ ਅਜੇ ਕਾਫੀ ਸਾਲ ਜਿਹੜੇ ਹੈਗੇ ਆ ਉਹ ਲੱਗ ਸਕਦੇ ਆ ਅਤੇ ਅਗਲਾ ਸਵਾਲ ਹੈ ਜੀ ਕਿ ਮੇਰਾ ਲੜਕਾ ਨਵੰਬਰ 2022 ਦੇ ਵਿੱਚ ਉਹਦੀ ਸ਼ਾਦੀ ਹੋਈ ਆ ਅਤੇ ਉਹਨੇ ਆਪਣੀ ਵਾਈਫ ਦਾ ਅਪਲਾਈ ਕੀਤਾ ਕਿੰਨਾ ਟਾਈਮ ਲੱਗੂ ਟਾਈਮ ਤਾਂ ਲੱਗ ਰਿਹਾ ਜੀ ਅੱਜ ਕੱਲ੍ਹ 1.5-2 ਸਾਲ ਲੱਗ ਰਹੇ ਕਿਉਂ 2.5 ਸਾਲ ਵੀ ਲੱਗ ਰਿਹਾ ਸੋ ਵੇਟ ਹੀ ਕਰਨੀ ਪੈਣੀ ਆ ਤੁਹਾਨੂੰ ਅਗਲਾ ਸਵਾਲ ਜੀ ਮੇਰਾ ਕੇਸ ਪਾਸ ਹੋਇਆ ਸੈਲਮ ਦਾ ਮਾਰਚ 2023 'ਚ ਅਤੇ ਮੈਂ ਆਪਣੀ ਵਾਈਫ ਦਾ ਵੀਜ਼ਾ ਅਪਲਾਈ ਕੀਤਾ ਕਿੰਨਾ ਟਾਈਮ ਲੱਗੂਗਾ ਅਸੈਲੀ ਰਿਲੇਟਿਵ ਪਟੀਸ਼ਨ ਜਿਹੜੀ ਤੁਸੀਂ ਕਰਦੇ ਆ ਫੋਰਮ I-730 ਇਹਨੂੰ ਵੀ ਅੱਜ ਕੱਲ੍ਹ 2.5 ਸਾਲ ਲੱਗ ਰਹੇ ਜ਼ਿਆਦਾ ਵੀ ਲੱਗ ਸਕਦੇ ਆ ਸੋ ਇਸ ਕਰਕੇ ਇਹ ਤੁਸੀਂ ਇਹਨੂੰ ਜਿਹੜਾ ਹੈਗਾ ਉਹ ਕਰ ਸਕਦੇ ਆ ਦੂਜਾ ਇਹ ਆ ਕਿ ਇੱਕ ਮੈਂ ਦੇਖ ਰਿਹਾ ਇੱਥੇ ਕਈ ਜਿਹੜੇ ਤੁਹਾਡੇ ਜਵਾਬ ਦੇ ਰਿਹਾ ਵੀ ਕਈ ਰਿਪਲਾਈ ਇੱਥੇ ਕਿਸੇ ਨੇ ਕੀਤੀ ਆ ਮੇਰੀ ਫੋਟੋ ਲਾ ਕੇ ਕਿ ਜਸਪ੍ਰੀਤ ਇਮੀਗ੍ਰੇਸ਼ਨ ਰੀਚ ਆਊਟ ਔਨ ਵਟਸਐਪ ਕੋਂਟੈਕਟ ਮੇਰਾ ਕੋਈ ਵਟਸਐਪ ਇੱਦਾਂ ਦਾ ਨੰਬਰ ਨਹੀਂ ਹੈਗਾ ਰੀਚ ਆਊਟ ਕਰਨ ਦਾ ਸੋ ਇਸ ਕਰਕੇ ਇਹ ਟੋਟਲੀ ਫੇਕ ਆ ਸੋ ਜੇ ਤੁਹਾਨੂੰ ਕੋਈ ਇੱਦਾਂ ਦੀ ਮੇਰੀ ਫੋਟੋ ਲਾ ਕੇ ਕਹਿੰਦਾ ਵੀ ਸਾਡੇ ਆਹ ਨੰਬਰ 'ਤੇ ਤੁਸੀਂ ਇਨਫੋਰਮੇਸ਼ਨ ਲਓ ਜਾਂ ਸਵਾਲ ਕਰੋ ਜਾਂ ਫਲਾਣਾ ਕਰੋ ਇੱਦਾਂ ਦਾ ਕੋਈ ਨਹੀਂ ਆ ਨਾ ਹੀ ਮੈਂ ਕੋਈ ਇੱਦਾਂ ਦੀ ਸਲਾਹ ਦੇਣ ਦਾ ਕੋਈ ਚਾਰਜ ਕਰਦਾ ਸੋ ਇਸ ਕਰਕੇ ਜੇ ਤੁਹਾਨੂੰ ਕੋਈ ਇੱਦਾਂ ਦੀ ਸਲਾਹ ਦੇਣ ਦਾ ਕੋਈ ਹੋਰ ਐਪ 'ਤੇ ਜਾ ਰਿਹਾ ਜਾਂ ਕਿ ਇੰਡੀਆ ਦਾ ਨੰਬਰ ਦੇ ਰਿਹਾ ਸਾਡੇ ਆਫਿਸ ਦਾ ਕੋਈ ਇੰਡੀਆ ਦਾ ਨੰਬਰ ਨਹੀਂ ਸੋ ਉਹ ਸਾਰਾ ਫੇਕ ਹੈ ਤਾਂ ਤੁਹਾਨੂੰ ਉਹਦੇ ਬਾਰੇ ਕੁਝ ਕਰਨ ਦੀ ਲੋੜ ਨਹੀਂ ਅਗਲਾ ਸਵਾਲ ਹੈ ਜੀ ਕਿ ਐਰੀਜ਼ੋਨਾ ਬਾਰਡਰ ਦੀ ਕ੍ਰੋਸਿੰਗ ਤੋਂ ਬਾਅਦ ਪੁਲਿਸ ਚੌਕੀ 'ਚ ਮੈਕਸੀਮਮ ਕਿੰਨੇ ਦਿਨ ਲੱਗਦੇ ਆ ਡਿਪੈਂਡ ਕਰਦਾ ਜੀ ਕੀ ਸਿਚੁਏਸ਼ਨ ਹੈ ਕਈਆਂ ਨੂੰ ਘੱਟ ਲੱਗਦਾ ਉਸੇ ਵੇਲੇ ਵੀ ਛੱਡ ਸਕਦੇ ਆ ਪਰ ਕਈਆਂ ਨੂੰ ਉਹ ਡਿਟੈਂਸ਼ਨ 'ਚ ਲੈ ਜਾਂਦੇ ਆ ਖਾਸ ਕਰਕੇ ਐਰੀਜ਼ੋਨਾ 'ਚ ਵੀ ਲੈ ਜਾਂਦੇ ਆ ਕਲੈਕਸੀਕੋ 'ਚ ਵੀ ਲੈ ਜਾਂਦੇ ਆ ਉੱਥੇ ਫਿਰ ਟਾਈਮ ਲੱਗ ਸਕਦਾ ਮਹੀਨਾ ਵੀ ਲੱਗ ਸਕਦਾ 20 ਦਿਨ ਵੀ ਲੱਗ ਸਕਦੇ ਆ ਅਗਲਾ ਸਵਾਲ ਹੈ ਜੀ ਕਿ ਜੇ 18 ਸਾਲ ਤੋਂ ਘੱਟ ਆਵੇ ਤਾਂ ਕੈਂਪ 'ਚੋਂ ਡਿਪੋਰਟ ਹੋ ਸਕਦਾ ਹਾਂ ਹੋ ਸਕਦਾ ਡਿਪੋਰਟ ਤਾਂ ਕੋਈ ਵੀ ਹੋ ਸਕਦਾ ਡਿਪੋਰਟ ਹੋਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਪਰ ਜਿਹੜੀ ਵੱਡੀ ਪ੍ਰੋਬਲਮ ਹੈਗੀ ਆ ਉਹ ਇਹ ਹੈਗੀ ਆ ਕਿ ਮਤਲਬ ਜਿਹੜੀ ਡੈਪੂਟੇਸ਼ਨ ਆ ਕਿਉਂਕਿ ਉਹ 'ਚ ਕੋਈ ਗਰੰਟੀ ਨਹੀਂ ਹੁੰਦੀ ਅਤੇ ਡੈਪੂਟੇਸ਼ਨ ਜਿਹੜੀ ਆ ਉਹ ਕਿਸੇ ਦੀ ਵੀ ਕਿਉਂਕਿ ਇਹਦਾ ਕੋਈ ਰਾਈਟ ਤਾਂ ਹੈ ਨਹੀਂ ਸਰਕਾਰ ਕਰ ਸਕਦੀ ਆ ਪਰ ਆਮ ਤੌਰ 'ਤੇ ਉਹ ਡਿਪੋਰਟ ਕਰਦੇ ਨਹੀਂ ਐਂਟਰੀ ਦੇ ਦਿੰਦੇ ਆ ਜੇ ਕੋਈ ਛੋਟੀ ਉਮਰ ਦਾ ਹੋਵੇ ਅਤੇ ਕਿਸੇ ਗਾਰਡੀਅਨ ਜਾਂ ਕੋਈ ਬਣ ਜਾਏ ਜਾਂ ਉਹਦਾ ਕੋਈ ਪੇਰੈਂਟ ਜਾਂ ਰਿਲੇਟਿਵ ਹੋਵੇ ਪਰ ਇਹ ਕੋਈ ਗਰੰਟੀ ਨਹੀਂ ਹੈਗੀ ਵੀ ਐਂਟਰੀ ਮਿਲ ਜੂਗੀ ਇੱਦਾਂ ਦੀ ਕੋਈ ਗੱਲ ਨਹੀਂ ਅਗਲਾ ਸਵਾਲ ਹੈ ਜੀ ਕਿ ਇਹ ਦੱਸੋ ਕਿ F1 ਵਾਲਾ ਸੈਲਮ ਲਾ ਸਕਦਾ ਸੈਲਮ ਕੋਈ ਵੀ ਲਾ ਸਕਦਾ ਜੀ ਲੇਕਿਨ ਸੈਲਮ ਦੇ 5 ਗਰਾਊਂਡ ਹੋਣੇ ਚਾਹੀਦੇ ਆ ਉਹਨਾਂ ਗਰਾਊਂਡਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ
जे केस आता थोड़े को पास प्रोसीक्यूशन हुई है तो ला सकते हो। अगला सवाल है जी कि मेरा सैलम केस पास होया तो मेरा केस डिपार्टमेंट ऑफ होमलैंड सिक्योरिटी भेजा गया। डिपार्टमेंट ऑफ होमलैंड सिक्योरिटी पास होने तो बाद भेज देंगे जे तो अपील की है दूजी पार्टी ने फिर तो BIH भी जाता पर आम तौर पर उत्थे कई बार वो भेजते हैं कि बैकग्राउंड चैक वगैरह वास्ते। अगला सवाल है जी कि ये दसो कि मेरा F4 कैटेगरी 2005 नवंबर की हैगी इंटरव्यू कदों आऊगी। थोड़ी इंटरव्यू होनी चाहिए है क्योंकि जो 2008 चल रहा तो 2005 का जो तुम अप्लाई किया हो 2005 के इंटरव्यू होनी चाहिए आ तो ये यह नहीं पता हूँ कदों हो महीने लग सकता 2 महीने 6 महीने भी लग सकते हैं लेकिन जोड़ा F3 कैटेगरी है उसे 2008 चल रहा। सो थोड़ा जे 2005 का केस F4 कैटेगरी आ फिर थोड़ी इंटरव्यू आ सकती है पर जे F3 आ उन्होंने टाइम जोड़ा ज़्यादा लग सकता। अगला सवाल हैगा जी थोड़ा के वो ये कह रहे हैं कि जी पोलीटिकल सैलम के केस पास होंगे अजक बिल्कुल होंगे मैं तुम्हें दस के हटिया जी कि साढ़े सैलम के जोड़े केस है वो 5 केस पास हुए हैं तो पास जरूर होंगे। अगला सवाल है जी कि I-730 पटीशन असी की अपने सैलरी रिलेटिव की फाइल तो 4 महीने हो गए कोई टाइम नहीं जोड़ा लग रहा इनू टाइम काफ़ी लगेगा जी क्योंकि इनू जोड़ा है स्लो हैगा तो इस करके इनू टाइम लग सकता बाकी जी है पता कर सकते हो प्रोसैसिंग का। तो उस तो अलावा केस है कि मेरी वाइफ नूं कहिंदे उन्होंने रिलीज़ करता सी कैंप चो मैनूं रिपोर्ट करता कि वह केस ला सकती। हाँ जी ला सकती है केस जो लाना उन्हें उस कोई प्रॉब्लम नहीं हैगी क्योंकि जे तुसीं किसी नूं एक नूं रिलीज़ करदे आ दूजा बंदा जिहड़ा ला सकता। अगला सवाल है जी कि सिटीजनशिप बारे अपडेट दिओ। सिटीजनशिप बारे अपडेट यही है जी कि जिहड़े मैडिकल दी बेस से N-400 आपां करदे आ N-648 फार्म ला के वह केस पास हुंदे आ उहदे च काफ़ी ज़्यादा जिहड़ी हैगी उह सेम किस्म दी एक्सेप्टेंस हैगी आ तो उन्होंने जोड़ा है पर जो अजक इंटरव्यू का टाइम वो घट लग रहा 3 से 4 महीने के इंटरव्यू जी वो आ रही है। सो ये जी थोड़े सवालों के जवाब आस है कि तुम्हें प्रोग्राम पसंद आया होगा। इस तरह अगले हफ्ते फिर मिलेंगे इसे प्रोग्राम। सत श्री अकाल जी।